जी अस्सलाम वालेकुम नाजरीन, मैं आपका खादिम सलीम साजन। आपको पता है कि ये कोकटल जो प्रोडक्शन है, ये बहुत अच्छा प्रोग्राम जो पेश कर रही है, जिसका नाम है फिर क्या है। फिर क्या है इसका मतलब है कि खैर है फिर की, लेकिन नहीं, इस गल नू सीरियस लेना है कि फिर क्या है, इतनी गल ख़त्म नहीं होंगी। तो फिर क्या है ये चैनल जो कोकटल है, ये यूके से है और बहुत अच्छे प्रोग्राम आपको दिखाएगा। आप इसे सब्सक्राइब और लाइक और शेयर ज़रूर करें, क्योंकि आपको बहुत मज़े वाले प्रोग्राम हम दिखाने वाले हैं। तो आज एक हमारा दोस्त है जो आगे हमारे पास बैठा हुआ है, दुख सुख कर रहा है, तो उनसे मुलाकात करते हैं। अस्सलाम वालेकुम जनाब। वालेकुम असलाम जनाब, की गल है, फोन नहीं चुकते तुसी साडा, वेख लो ऐसा कोकटल प्रोडक्शन च बिजी होयो कि बचपन दे यारां नूं काशिफ बराल नूं भुल्ले हो। और नहीं नहीं भुल्ले आ नहीं, असल दे विच कोक प्रोडक्शन वाले इस दफ्तर दे विच ना बड़े मसले आउंदे रहिंदे ने, लोग आउंदे जांदे रहिंदे ने, ते कोकटल उहनां दे मसले जिहड़ा ना हल करदा है। क्योंकि कई लोग जिहड़े ने किसी नाल ज़्यादती करके कहिंदे ने कि फिर क्या है, ते ए कोकटल अगले दा बेहतरी करके कहिंदे ने कि ये ठीक है। हाय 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 हाय, किड्डे लानती लोग ने जिहड़े किसी नाल ज़्यादती करके कहिंदे ने फिर क्या है। हाँ, बहुत वध तों वध पैसे दे देंदे ने ते कहना फिर क्या है। हाँ, वध तों वध ना कर दित्ती फिर क्या है। हाँ, फिर क्या है, कर करा के मुकर के कहना फिर क्या है। तुहाडे ते होईयां गुजरियां। हाँ बिलकुल, फिर क्या है, फिर क्या है हुंदा। ते तूं सुणा फिर की हो रहा है अजकल, कोई काम कार की? काम कार की करना है लो जी, जो कदी कुछ कर लीदा। अच्छा, कदी कुछ कर लीदा की मतलब? जो तो कुछ भी ना हो। हाँ हाँ, ओदो अपने आप नु खुश कर लीदा है। अच्छा, के बचपन अपना लंगे है, क्या बात, कितना सोना बचपन लंगे है, बड़ा अच्छा बचपन, क्या बात है। आज थानू अल्लाह ने इज्जत देती, आज कोकटल प्रोडक्शन दे पेंट कोट पा के मेरा भरा एंकर बन गए। थैंक्स गॉड, थैंक्स गॉड। ओ वक्त याद करो जदों मज गोया करदी सी तुसी, कहंदे सो हैप्पी बर्थडे टू यू। ओ यार, बचपन दीयां गल्लां यार, बचपन बचपन ही हुंदा है, बचपन बचपन ही, क्या बात है। तैनू याद है जदों असीं एक वारी मेले ते गए सन? आहो सरकारां दे, आहो सारे बूटी पी रहे सन। हाय हाय हाय, असीं वी उदों बचकाना रहिण सी, बच्चे सन। आहो मेला वेखण उत्थों गए, सारिआं ने बूटी पीती, सारिआं ने पी ली, तूं वी बूटी पी ली, मैं वी पी ली, मैं ते बूटी पी ली। ओ फिर तूं नशे च गोया ही खा गए। बर्फ वाला, हाँ वो बड़े बच्चे जो बड़े शौक से खाते थे। ठीक है, याद करो जो रेहड़ी वाले कोल जांदे सो तां खाना खुणा तुसी हुंदा कोई नहीं सी। आ वाह, ओ जदों अज करके आए कोलों कहदे तुसी कोलों आए पानी दा लाला लंगे यार, बचपन बचपन बड़े मजे आंदे सन यार। हां जी, क्या बात है, बचपन दीयां ओ मौजां, ओए होए ओ बहारा, ओए बढ़िया खेडना, शादी शुदी कर ली की? तेन मैं दसिया नहीं की शादी है, तो मैं तीन दफा कीतियां ने। फिर पहली मेरी बीवी छत ते गई, फिर डिगी मर गई। अच्छा, दूजी कीती, फिर छत ते गई, फिर डिगी। अच्छा, मर गई, ओ भी मर। फिर तीजी कीती, फिर ओनू डांगा मार मार के आप मारी। ओ क्यों जी, ओ उते नहीं सी जांदी, पता लगे कि भाई ब्याह खत्म हो गया है। तीन शादियां करके तीन बीवियां मार दितियां, तो कह रहे हैं फिर क्या है। बस नहीं, मेरा गुजारा फिर भी होण दिया। ओ गद नाल, ओए बकरी नहीं यार, दफ्तर। वालेकुम सलाम बुजुर्गो। बुजुर्गो मेरे हाथ डांग वेख ली जी, चंगा भला नौजवान है। नहीं नहीं, मैं पहचान रहे हैं, मैं कितने वेखे आया, कितने वेखे ऐ ताड़ी नमक दी थैली दे तस्वीर नहीं आती?
ਦੇਖੀ ਹੋਣੀ ਆਹ ਥੱਲੇ ਲਿਖਿਆ ਹੈ ਨਮਕ ਹਰਾਮ ਆ ਮੈਨੂੰ ਤੁਸੀਂ ਕਿੱਥੋਂ ਪਹਿਚਾਣ ਲਿਆ ਮੈਂ ਤਾਂ ਫਸਟ ਟਾਈਮ ਤੁਹਾਨੂੰ ਮਿਲਿਆ ਵਾਂ ਭਾਈ ਨੇ ਤੁਸੀਂ ਮਤਲਬ ਵਹਾਣਾ ਤਰਾ ਹਾਂ ਮਾਡਲ ਆਦਮੀ ਨੇ ਜਾਈ ਕੈਪਟਨ ਦੀ ਡੱਬੀ ਨਹੀਂ ਆਹੋ ਉੱਤੇ ਜਿਹੜੇ ਬੁੱਲ ਬਣੇ ਨੇ ਹਾਂ ਇਹਨਾਂ ਦੀ ਫੋਟੋ ਓਏ ਕੀ ਟੈਂਸਰ ਦੇ ਆ ਬੱਚਿਆ ਮੈਨੂੰ ਕਿੱਥੇ ਆ ਗਏ ਲਾਤਾ ਹੀ ਨਹੀਂ ਨਹੀਂ ਮੈਨੂੰ ਲੱਗ ਰਿਹਾ ਹੈ ਕਿ ਇਹਨਾਂ ਨੂੰ ਮੈਂ ਨਾ ਕਿਤੇ ਵੇਖਿਆ ਕਿੱਥੇ ਕਿੱਥੇ ਵੇਖਿਆ ਮੈਨੂੰ ਯਾਦ ਨਹੀਂ ਆ ਰਿਹਾ ਤੁਸੀਂ ਕਿਤੇ ਸਾਈਕਲ ਤੇ ਚੂਚੇ ਤੇ ਨਹੀਂ ਵੇਚਦੇ ਕੀ ਬਕਵਾਸ ਕਰ ਰਹੇ ਹੋ ਮਾਫੀ ਚਾਹੁੰਦੇ ਮਾਫੀ ਨਹੀਂ ਆ ਰਹੇ ਪਛਾਣੋ ਤੇ ਸਹੀ ਐ ਕੌਣ ਹੈ ਐਡਾ ਮੋਜ਼ਲ ਆਦਮੀ ਹੈ ਤੁਸੀਂ ਕਹਿ ਰਹੇ ਹੋ ਕੱਲ ਬੱਸ ਚ ਚੜ ਕੇ ਕਹਿਣ ਦਿਆ ਸੀ ਕੀ ਅੱਲਾ ਵਾਲਿਓ ਥੋੜੀ ਥੋੜੀ ਮਦਦ ਕਰੋ ਅੱਲਾ ਦਾ ਘਰ ਬਣਨ ਦਿਆ ਮੇਰਾ ਵੀ ਬਣ ਜਾਏ ਮੈਨੂੰ ਲੱਗਦਾ ਹੋ ਜੀ ਇਸੇ ਕਰਕੇ ਤੇ ਮੈਂ ਮਦਦ ਮੰਗ ਰਿਹਾ ਸੀ ਕਿ ਅਸੀਂ ਮਦਦ ਕਰਕੇ ਦਿਆਂਗੇ ਤੇ ਸਾਡਾ ਅੱਲਾ ਅੱਗੇ ਬਣਾਏਗਾ ਨਾ ਹਾਂਜੀ ਆਏ ਕੀ ਕਰਨ ਉੱਥੇ ਬੈਠੋ ਸਾਰੇ ਕੌਣ ਕੌਣ ਆਣ ਦਿਆ ਉਹ ਨਹੀਂ ਨਹੀਂ ਇਹ ਜ਼ਰਾ ਇਹ ਸਾਰਿਆਂ ਦੀ ਸੁਣਦਾ ਹੈ अच्छा ਜਿਹੜਾ ਕੋਕ ਪ੍ਰੋਡਕਸ਼ਨ ਹੈ ਨਾ ਕੋਕਟੇਲ ਹਾਂ ਕੋਕਟੇਲ ਅੱਛਾ ਪ੍ਰਿਆਦੀ ਆਏ ਨੇ ਹਾਂ ਥੈਂਕ ਯੂ ਜੀ ਮਿਹਰਬਾਨੀ ਬੈਠੇ ਤੇ ਕੀ ਮਸਲਾ ਹੈ ਟਾਡਾ ਜਨਾਬ ਇਹ ਜੀ ਮਸਲਾ ਕਸ਼ਮੀਰ ਹੈ ਮਸਲਾ ਹੈ ਕਿ ਕਹਿੰਦਾ ਮਸਲਾ ਕਿ ਸਾਡਾ ਮਸਲਾ ਕੋਈ ਛੋਟਾ ਜਿਹਾ ਹੈ ਪਹਿਲੇ ਤੇ ਮਸਲਾ ਹੈ ਕਸ਼ਮੀਰ ਵਾਲਿਆਂ ਵਾਸਤੇ ਦੁਆ ਕਰਨੀ ਚਾਹੀਦੀ ਹੈ ਸਾਨੂੰ ਸਾਰੇ ਲੋਕਾਂ ਨੂੰ ਕਿ ਉਹਨਾਂ ਤੇ ਜਿਹੜਾ ਜ਼ੁਲਮ ਹੋ ਰਿਹਾ ਹੈ ਇਨਸਾਨੀਅਤ ਤੇ ਜ਼ੁਲਮ ਹੋ ਰਿਹਾ ਹੈ ਉਹ ਬਿਲਕੁਲ ਨਹੀਂ ਹੋਣਾ ਚਾਹੀਦਾ ਹੈ ਕਿਉਂਕਿ ਉਹ ਵੀ ਇਨਸਾਨ ਨੇ लेकिन जुल्म करन तो बाज नहीं आ रहे हाय हाय बोतल पीनी मेहमान है अपना यार मेहमान है जिन्हें नहीं होंगे अपना नाम की मेरा नाम भी रखना दिमाग का ऑपरेशन होया नहीं जी मेरे अपने दिमाग का ऑपरेशन होने का पता नहीं लगता मेरा नाम की मेरा चाचू जी मेरा मतलब कि बैठो ਤੇ ਕੀ ਮਸਲਾ ਕੀ ਹੈ ਆਪਣਾ ਮਸਲਾ ਸਾਡਾ ਇਹ ਹੈ ਜੀ ਅਸੀਂ ਦੋ ਮੀਆਂ ਬੀਵੀ ਇਕੱਠੇ ਆਏ ਹਾਂ ਮੈਂ ਇਕੱਲਾ ਨਹੀਂ ਆਇਆ ਮੇਰੀ ਬੇਗਮ ਵੀ ਮੇਰੇ ਨਾਲ ਹੈ ਬੇਗਮ ਵੀ ਨਾਲ ਹੈ ਹਾਂਜੀ ਬੇਗਮ ਨਾਲ ਹੈ ਆਹੋ ਤੇ ਜ਼ਾਹਿਰ ਹੈ ਉਹਦੀ ਬੀਵੀ ਇਹ ਤੇ ਉਹਦੇ ਨਾਲ ਹੀ ਆਉਣਾ ਹੈ ਮੈਂ ਠੀਕ ਲੱਗ ਰਿਹਾ ਮਸਲਾਂ ਕੀ ਤੂੰ ਤੇ ਮਨ ਇੰਜ ਜ਼ਹਿਰ ਲੱਗ ਰਹੇ ਨਹੀਂ ਨਹੀਂ ਮੈਂ ਠੀਕ ਲੱਗ ਰਿਹਾ ਹਾਂ ਠੀਕ ਹੈ ਕਿਤੇ ਪੁੱਛੋ ਕਿੱਥੇ ਬੇਗਮ ਫਿਰ ਬੋਤਲ ਬੂਤਲ ਪੇ ਆਈਏ ਮਗਾਈਏ ਓਏ ਓਹੋ ਦਫਤਰੇ ਹਾਂ ਸੌਰੀ ਚਲੋ ਤਾਂ ਕੱਢ ਦਿੰਦੇ ਮੈਂ ਵੈਸੇ ਕੱਢ ਕੇ ਵਾਗ ਨਾ ਮੈਂ ਕਿਹਾ ਤੁਸੀਂ ਚਾਹੁੰਦੇ ਹੋ ਕਿ ਲੜਾਈ ਖਤਮ ਹੋ ਜੇ ਹਾਂਜੀ ਬੇਗਮ ਬੁਲਾ ਲਓ ਬੇਗਮ ਬਿੱਲੋ ਇੱਧਰ ਆ ਕੇ ਤੇ ਮਿਲੋ ਕਿੱਥੇ ਰਹਿ ਗਏ ਮਰ ਜਾਣਿਆ ਹਾਏ ਇਹ ਜੇ ਮੇਰੀ ਬੇਗਮ ਹਾਂ ਇਹ ਤੁਹਾਡੀ ਬੇਗਮ ਹੈ ਜੀ ਹਾਂਜੀ ਹਾਂਜੀ ਇਹ ਤੁਹਾਡੀ ਬੇਗਮ ਹੈ ਹਾਂਜੀ ਤੇ ਜੱਫੀ ਪਾਓ ਭਾਜੀ ਇੱਧਰ ਆਓ ਖੋਲ ਕੇ ਬੈਠੋ ਖੋਲ ਕੇ ਬੜੀ ਖੋਲ ਕੇ ਬੈਠੋ ਬੈਠੋ ਜੀ ਬੈਠੋ ਓਏ ਓਏ ਉਹ ਕੀ ਬਕਵਾਸ ਕਰ ਰਹੇ ਉਹਨਾਂ ਨੂੰ ਬੈਠਣ ਦੇ ਮਹਿਮਾਨ ਨੇ ਚੈਨਲ ਦੇ ਮਹਿਮਾਨ ਨੇ ਹਾਂਜੀ ਹਾਂਜੀ ਇਹ ਹੈ ਜੀ ਮੇਰੀ ਬੇਗਮ ਬਿੱਲੋ ਅੱਛਾ ਅੱਛਾ ਇਹਨੂੰ ਤੁਸੀਂ ਕੱਲੇ ਕੱਲੇ ਹੋ ਕੇ ਮਿਲੋ ਕੀ ਮਤਲਬ ਕੱਲੇ ਕੱਲੇ ਇਹਨੂੰ ਪੁੱਛੋ ਸਾਨੂੰ ਕੀ ਪਰੇਸ਼ਾਨੀ ਜੀ ਮੈਂ ਤਾਂ ਕਹਿੰਦਾ ਪਹਿਲੇ ਮੈਨੂੰ ਮਿਲਣ ਲੰਦੇ ਹੋ ਤੁਹਾਨੂੰ ਥੋੜਾ ਟਾਈਮ ਲੱਗ ਜਾਣਾ ਤੁਸੀਂ ਗੱਲਬਾਤ ਵੀ ਕਰਨੀ ਹੁੰਦੀ ਨਾ ਪਹਿਲੇ ਚਾਚੇ ਨਾਲ ਕਾਕਾ ਤੇਰੀ ਇਨੀ ਸੇਧ ਨਹੀਂ ਹਾਂ ਤੇ ਜੋ ਕੰਮ ਦੇ ਦਫਤਰ ਦੇ ਕੋਈ ਗੱਲ ਨਹੀਂ ਉੱਥੇ ਕਿਹੜਾ ਮੈਂ ਕੰਧ ਖੜੀ ਕਰਨੀ ਸੀ ਚਲੋ ਠੀਕ ਕੰਧ ਖੜੀ ਕਰਨੀ ਤੇ ਜੀ ਅਸਲਾਮ ਅਲੈਕਮ ਜੀ ਜੀ ਵਾਲੇਕਮ ਅਸਲਾਮ ਹਾਂ ਤੇ ਕੀ ਮਸਲਾ ਹੈ ਆਪਣਾ ਬਿੱਲੋ ਜੀ ਟਾਡਾ ਕੀ ਮੀਆਂ ਬੀਵੀ ਦੇ ਵਿੱਚ ਜੀ ਮਸਲਾ ਕੀ ਹੈ ਜੀ ਹਾਂ ਹਾਂ ਇਹਨਾਂ ਦਾ ਨਾਂ
रखना तो चुकना है। हाँ जी बिल्कुल, ये तो भैन भरा हो सकते ने, मेरे तो नहीं हो सकते। की नाम है तुम्हारा? चुप दी है चबल भी नहीं, क्योंकि मियां बीवी जो होते है ना, मियां बीवी एक मुकद्दस रिश्ता होता है, एक बहुत अच्छा इसका रिश्ता होता है। और जैसे कि कहते हैं कि गाड़ी के चार टायर होते हैं, और ये भी इसी तरह है, ठीक है मियां बीवी। अगर मियां लेकिन इन्होंने अगले दो पिए जड़े ने ना, हां और सलोन दे लवाए ने अपने, इन्होंने एफएक्स वाले ने देखो और नहीं, तो बेचारे गरीब हैं, उनके पास कहां गाड़ी और कहां वो। हां जी असी ते बड़े गरीब ते बड़े मजलूम हां जी, ते मैं कहड़ा तुहानू वधिया शाह कहता जी, असी बड़े गरीब हां जी। अच्छा जी, फिर तुसी साडी नेड़े हो के गल सुनो। जी जी, पहले मैं ही सुन लेना है। ओहो, कुड़ी मुंह कहंदी भाई, तुसी वेख लो। मैं कह बेगम तेरा की इरादा है उन्हें इतना नेड़े करन दई है? नहीं है नहीं गल रख। आखरी सह लग रही मेनू, लता कवर तेरिया अपनी ने सह मेरे आखरी मुंह तो बाहर है ना मेरा, ठुटे मार के मैं भी अंदर कर देना। चुप कर जा, बुजुर्ग आदमी ने कुछ भी ख्याल करो। मैं ख्याल कर रहा जी, बुजुर्ग का पूरा मेरा ख्याल है, और इन्हों का भी ख्याल कर दिल कर। चलो कोई नहीं, थोड़ा जहा कर लें। चुप चुप। अच्छा ते जी, बिलो चुकना जी। हां जी, बिलो चुकना की ना। अच्छा, नाम है रखना। हां ते नाम है चुकना। अच्छा, नाम है जी रखना, ते साडा नाम है चुकना। हालांकि चुकना ना आंदा ते रखाउणा ना तुहाडा होना चाहिदा सी। हां नहीं, रखना ओ वो भाई, रखना। हां हां जी, मेरा नाम है रखना, इन्होंने नाम चुकना, ते असि तुहाडे वल टुकना। लेके जी बोतियां गल्ला ना करो। ओ दिन डूबा, नौजवान बुड्ढा बंदा है मेरा। हैं नौजवान? हां जी। बहुत अच्छी कुड़ी है, की गल है के बचपन च किसे गुस्ताखी हुई होवे मां-बाप नाल? नहीं। ते फेर आ तेनु बदवा किंज लगदी? बस मेरी मां ने कैसी जाती है तेरा कुंड सूरी च। नहीं कह रही है बिल्ला। नहीं नहीं नहीं, लेके जी बैठो बैठो बैठो। ते तानू की पसंद की है जिहड़ी तुसी इहनां नाल शादी करनी? जी मैं के बड़िया खुश नसीबियां नाल मिलदियां ने। हां जी, यकीन मन्नो, सिर्फ तकलीफां लैण वास्ते लोकां नूं इन्ना इन्ना वीजा खर्च के लंडन फ्रांस यूरोप जाना पैंदा। आहो, लेकिन उसे तकलीफ ज्यादा है जी। अच्छा जी, उथे फसल वड्डी है। क्या नहीं, उधर उथे ज्यादा मेहनत करनी पैंदी है। यूरोप मुल्कों में कोई ऐसी टेंशन नहीं है, ठीक है, वो उधर हर एक का जो हिसाब किताब है वो बराबर है। मैं के साहब जी, हां हां, ताडी पंजाबी अड़ती है, साडे नाल पंजाबी बोलो, सी पिंड दे लोग आ। जी जी, मसला की बनिया पिंड बड़े खर्चे ने, बिजली दे बिल, रेंट गैस दा, पानी दा बिल,
ਤੇ ਪਿੰਡਾਂ ਦੇ ਵਿੱਚ ਤੇ ਇਹ ਚੀਜ਼ ਨਹੀਂ ਹੈ ਕਿਉਂਕਿ ਸਾਹਿਬ ਜੀ ਪਤਾ ਕੀ ਗੱਲ ਹੈ ਅਸੀਂ ਪਿੰਡ 'ਚ ਰਹਿੰਦੇ ਹਾਂ ਜਦੋਂ ਬਾਰਿਸ਼ ਪੈਂਦੀ ਹੈ ਨਾ ਮੇਰਾ ਕਿੱਲੇ ਵਗੈਰਾ ਬੰਦਾ ਤਿਲਕ ਡਿੱਗ ਪੈਂਦਾ ਤਿਲਕ ਨਾ ਤਾਂ ਕਿੱਲੇ 'ਚ ਵੱਜਦੇ ਨੇ ਮੱਝ ਦੇ ਕਿੱਲੇ ਗੋਹੇ ਤੋਂ ਤਿਲਕਦੇ ਨੇ ਤੇ ਕਿੱਲੇ 'ਚ ਫਿਰ ਵੱਜਦਾ ਵੈਰੀ ਸਿੰਪਲ ਡੈਥ ਓ ਨਹੀਂ ਨਹੀਂ ਹਾਂ ਪਹਿਲੀ ਵਾਰੀ ਵੀ ਮੈਂ ਇਹਨਾਂ ਦੇ ਬੂਹੇ ਤੋਂ ਤਿਲਕਿਆ ਤੇ ਮੇਰੇ ਤੋਂ ਤਿਲਕੀ ਹਾਂ ਤੇ ਫਿਰ ਸਾਡਾ ਕੰਮ ਬਣਿਆ ਤੇ ਫਿਰ ਯਕਦਮ ਬਣਿਆ ਤੇ ਮੈਂ ਤੁਹਾਨੂੰ ਇੱਕ ਮਸ਼ਵਰਾ ਦੇਣਾ ਜੇ ਅਗਰ ਤੁਸੀਂ ਚਾਹੁੰਦੇ ਹੋ ਕਿ ਪਿੰਡ ਦੇ ਵਿੱਚ ਬਾਰਿਸ਼ ਹੋਏ ਤੇ ਤੁਹਾਡਾ ਖਾਮਨ ਤਿਲਕੇ ਨਾ ਇਹਨੂੰ ਖੁਰੀਆਂ ਲਵਾ ਲਓ ਮੇਰਾ ਮਤਲਬ ਕਿ ਪੱਕੇ ਪੈਰੀ ਜਾਏਗਾ ਨਾ ਘਰ ਛੋਟਾ ਹੋਵੇ ਕਿ ਵੱਡਾ ਜ਼ਰਾ ਖੁੱਲਾ ਡੁੱਲਾ ਹੋਵੇ ਨਾ ਨਹੀਂ ਸਾਡੇ ਕੋਲ ਥੋੜਾ ਨਾ ਛੋਟਾ ਕਮਰਾ ਇੱਕ ਹੋਵੇਗਾ ਦੋ ਭਾਵੇਂ ਇੱਕ ਹੀ ਹੋ ਜਾਏ ਪਰ ਵੱਡਾ ਸਾਰਾ ਹੋਣਾ ਚਾਹੀਦਾ ਸਾਡੇ ਕੋਲ ਛੋਟਾ ਅੱਛਾ ਵਾਸ਼ਰੂਮ ਵਿੱਚ ਬਣਿਆ ਹੋਵੇ ਜਾਂ ਅੰਦਰ ਬਣਿਆ ਹੋਵੇ ਕਿ ਬਾਹਰ ਨਹੀਂ ਕੋਈ ਗੱਲ ਨਹੀਂ ਜਿੱਥੇ ਮਰਜ਼ੀ ਬਣਿਆ ਹੋਵੇ ਆਪਾਂ ਤੇ ਬਹਿਣਾ ਹੀ ਹੈ ਨਾ ਨਹੀਂ ਪਰ ਸਾਡਾ ਖਲੋਣ ਵਾਲਾ ਹੈ ਸਾਡਾ ਛੋਟਾ ਹੈ ਬਿਲਕੁਲ ਛੋਟੇ ਛੋਟੇ ਸੇ ਹੈ ਠੀਕ ਹੈ ਤੋ ਯੇ ਮਤਲਬ ਯੇ ਹੈ ਕਿ ਇਧਰ ਰਸ਼ ਬਹੁਤ ਹੋਤਾ ਹੈ ਅੱਛਾ ਹਾਂਜੀ ਇੱਕ ਬੰਦਾ ਅੰਦਰ ਹੁੰਦਾ ਦੋ ਜਣੇ ਬਾਹਰ ਕਹਿ ਰਹੇ ਨੇ ਚਾ ਛੇਤੀ ਓ ਛੇਤੀ ਉਧਰੋਂ ਪਿਛਲਾ ਕਹਿ ਰਿਹਾ ਹੁੰਦਾ ਹਟ ਜਾ ਪਹਿਲੇ ਮੇਰੀ ਵਾਰੀ ਹੈ ਉਧਰੋਂ ਜਿਹੜਾ ਅਖੀਰਲਾ ਬੰਦਾ ਉਹ ਤੇਰੇ ਬੰਦੇ ਵਰਗਾ ਮੂੰਹ ਬਣ ਜਾਂਦਾ ਬਾਅਦ ਚੋਂ ਡੱਕ ਡੱਕ ਕੇ ਓਏ ਚਗਲੇ ਚਗਲੇ ਅਸੀਂ ਕਾਰ ਲੈਣਾ ਕੋਈ ਮਾਮ ਚ ਕਾਰ ਨਹੀਂ ਲੈਣਾ ਕਿ ਲੈਣ ਲੱਗੇ ਕਿ ਮੈਂ ਨਾ ਤੈਨੂੰ ਗੱਡੀ ਤੈਨੂੰ ਕਿਆ ਕਿਆ ਮਾਰੂ ਇਸਕੋ ਨਹੀਂ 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 ਚੱਲ ਰਹਿਣ ਦੇ ਮੈਂ ਸਦਕੇ ਜਾਣਾ ਠੀਕ ਹੈ ਤੂੰ ਦੋ ਹੋਰ ਕਰ ਲੈ ਮਾਰਾ ਇਸਕੋ ਐਂ ਲੱਗ ਰਿਹਾ ਜਿਵੇਂ ਮਾਂ ਕੋ ਇਜਾਜ਼ਤ ਲੈ ਰਿਹਾ ਮੈਂ ਇਸਕੋ ਯਾਰ ਮਾਂ ਕੋ ਲੈ ਰਿਹਾ ਚਾਚੇ ਦੀ ਬੀਵੀ ਅੱਛਾ ਹਾਂਜੀ ਇਹ ਆ ਤੁਹਾਡੀ ਚਾਚੀ ਤੁਹਾਡੇ ਮੂੰਹ ਨੂੰ ਮੈਂ ਚਾਚੇ ਹੋਰਾਂ ਨੂੰ ਕੁਛ ਨਹੀਂ ਕਹਿ ਰਿਹਾ ਬੜੀ ਮਿਹਰਬਾਨੀ ਹੈ ਤੁਹਾਡੀ ਇਮਾਨਦਾਰੀ ਦੀ ਗੱਲ ਹੈ ਵਰਨਾ ਇਹਨਾਂ ਦੇ ਮੂੰਹ ਵਰਗਾ ਬੰਦਾ ਵੇਖ ਲਓ ਗੌਰ ਕਰੋ ਦਾ ਮੂੰਹ ਕੀ ਹੈ ਮੇਰੇ ਮੂੰਹ ਲੱਗਦਾ ਖੁੱਸਾ ਪਾਟਾ ਹੁੰਦਾ ਜੀ ਮੈਂ ਨਹੀਂ ਨਹੀਂ ਬੁਰੀ ਬਾਤ ਬੁਰੀ ਬਾਤ ਖੁੱਸਾ ਪਾਟਾ ਕੀਤਾ ਹੁੰਦਾ ਕਾਰ ਲਈ ਆ ਅੱਛਾ ਜੀ ਹੁਣ ਤੁਹਾਨੂੰ ਜਿਹੜਾ ਮਕਾਨ ਚਾਹੀਦਾ ਹੈ ਉਹ ਕਿੰਨਾ ਗ੍ਰੈਂਟ ਤੁਸੀਂ ਪੇ ਕਰ ਸਕਦੇ ਹੋ ਕਿਉਂਕਿ ਕੋਕਟਲ ਪ੍ਰੋਡਕਸ਼ਨ ਵਾਲੇ ਜਿਹੜੇ ਹੈ ਨਾ ਇਹ ਪ੍ਰੋਗਰਾਮ ਲੈ ਕੇ ਆਏ ਨੇ ਕਿ ਫਿਰ ਕਿਆ ਹੈ ਅਤੇ ਉਹ ਇਹ ਸਾਰੇ ਮਸਲੇ ਹੱਲ ਕਰਦੇ ਨੇ ਉਹਨਾਂ ਦਾ ਤੇ ਤੁਹਾਨੂੰ ਕਿੰਨੇ ਗ੍ਰੈਂਟ ਵਾਲਾ ਮਕਾਨ ਜਿਹੜਾ ਹੋਣਾ ਚਾਹੀਦਾ ਤੁਹਾਡਾ ਸਾਹਿਬ ਜੀ ਮੈਂ ਜ਼ਰਾ ਆਪਣੇ ਬੰਦੇ ਨੂੰ ਪੁੱਛ ਲਵਾਂ ਇੱਕ ਘਰ ਹੈ ਜੋ ਮੇਰੇ ਪਾਸ ਵੀ ਹੈ ਲੇਕਿਨ ਉਹ ਉਸ ਪੇ ਨਾ ਉਹ ਜੋ ਚੜੇਲੇ ਵਗੈਰਾ ਰਹਿਤੀ ਹੈ ਸਾਹਿਬ ਜੀ ਇੰਜ ਨਾ ਕਹੋ ਕਸਮੇ ਖੁਦਾ ਦੀ ਬੜਾ ਪੈਰੀ ਚੂਈ ਵਗਰਾ ਅੱਧਾ ਕਿਰਾਇਆ ਤੁਸੀਂ ਦੇਈ ਜਾਣਾ ਅੱਧਾ ਚੜੇਲਾ ਦੇਈ ਜਾਣਾ ਜਿਨ੍ਹਾਂ ਨਾਲ ਗੁਜ਼ਾਰਾ ਕਰ ਲੈ ਜੀ ਤਿੰਨ ਸਾਲ ਤੋਂ ਕਰਨ ਦੇ ਦਫਾ ਹੋਇਆ ਮੇਰੀ ਬੇਗਮ ਆਈ ਹੈ ਉਹਦੇ ਤੇ ਕਬਜ਼ਾ ਕਰੀ ਜਾ ਰਹੇ ਉਹ ਕਿਆ ਹੋ ਗਏ ਪਤਾ ਨਹੀਂ ਮੇਰੇ ਅੰਦਰ ਦਾ ਖਾਵਨ ਪਿਆਰ ਜਾਗਦਾ ਕੋਈ ਉਹ ਖਾਵਨ ਚੁੱਪ ਦਫ਼ਤਰ ਨਾਲੇ ਬੇਗਮ ਦੱਸ ਕੇ ਮਾਰਿਆ ਕਿ ਤੈਨੂੰ ਆਪਣੀ ਤਾਕਤ ਤੇ ਮੇਰੀ ਕਮਜ਼ੋਰੀ ਦਾ ਨਹੀਂ ਪਤਾ ਲੈ ਦੱਸ ਜਿਹੜੇ ਸਟੋਰ ਵੱਡੇ ਜਨਰਲ ਸਟੋਰ ਉਹਨਾਂ ਤੋਂ ਵੀ ਮਿਲ ਜਾਂਦੇ ਨੇ ਉਹ ਪੈਕਟ ਬਣੇ ਨੇ ਵੇਖੋ ਨਾ ਪੈਕਟ ਦੇ ਵਿੱਚ ਮੱਖਣ ਜਿਹੜਾ ਹੈ
ਉਹ ਪੈਕ ਹੋ ਕੇ ਆ ਰਿਹਾ ਹੈ ਕਿ ਤੁਸੀਂ ਜਾ ਕੇ ਲਿਆ ਸਕਦੇ ਹੋ। ਹਾਂਜੀ, ਇਹਨਾਂ ਨੂੰ ਮੱਖਣ ਪਤਾ ਕਿਉਂ ਲੱਗਾ? ਕਿਉਂ ਇਹ ਇਹਨਾਂ ਨੂੰ ਜਿੰਨਾ ਇਹਨਾਂ ਨੇ ਮੱਖਣ ਖਾਧਾ ਨਾ ਵੇਖ ਲਓ ਇਹਨਾਂ ਨੂੰ ਲੱਗਿਆ ਹੈ। ਉਹਨਾਂ ਨੂੰ ਪਤਾ ਕਿਉਂ ਨਹੀਂ ਲੱਗਿਆ? ਕਿਉਂ ਨਹੀਂ ਲੱਗਿਆ? ਉਹਨਾਂ ਨੇ ਚੋਰੀ ਖਾਧਾ ਜਦੋਂ ਖਾਧਾ ਚੋਰੀ ਚੀਜ਼ ਘੱਟ ਲੱਗ ਗਈ। ਚੋਰੀ ਦੀ ਚੀਜ਼ ਮੈਂ ਕਿਹਾ ਸਾਹਿਬ ਜੀ ਇਸ ਬੱਚੇ ਦਾ ਤਾਰਫ ਕਰਵਾ ਦੇ ਮੇਰੇ ਇੱਥੋਂ ਜ਼ਾਇਆ ਹੋ ਜਾਣਾ ਜੀ। ਜ਼ਾਇਆ ਕੀ ਹੋਣਾ, ਮੈਂ ਕਿਹਾ ਵੀ ਨਹੀਂ ਆਵੇ। ਤੂੰ ਬੜੀ ਬਦਤਮੀਜ਼ੀ ਜਾਣ ਰਿਹਾ ਮੇਰੀ ਬੇਗਮ ਦੇ ਸਾਹਮਣੇ। ਕਰ ਰਿਹਾ ਮੈਂ ਤੇਰੀ ਪੱਗ ਲਾਤੀ ਹੈ। ਤੂੰ ਮੇਰੀ ਬੇਗਮ ਦੇ ਸਾਹਮਣੇ, ਤੇਰੀ ਬੇਗਮ ਹੈ ਤੇ ਕੀ ਸਾਡੀ ਬੇਗਮ ਨਹੀਂ? ਤੂੰ ਮੇਰੀ ਓਏ ਨਹੀਂ ਓਏ ਬਕਵਾਸ ਕਰ ਰਹੀ ਹੈ। ਸਾਡੀ ਵੀ ਘਰ ਬੇਗਮ ਹੈ ਯਾਰ, ਆਪਣੀ ਵੀ ਗੱਲ ਕਰ। ਸੁਣੋ ਮੇਰੀ ਬਾਤ ਸੁਣੋ, ਬੇਗਮ ਜੋ ਹੁੰਦੀ ਹੈ ਉਹ ਉਸੇ ਦੀ ਹੀ ਬੇਗਮ ਹੁੰਦੀ ਹੈ, ਠੀਕ ਹੈ? ਓਏ ਆਹ ਸਹੀ ਗੱਲ ਹੈ ਕਿ ਕੋਈ ਮਾਂ ਮਰ ਜਦੋਂ ਕਹਿੰਦੇ ਨੇ ਛੱਡ ਪਰਾ ਯਾਰ, ਤੇਰੀ ਮਾਂ ਮਰ ਗਈ ਸਾਡੀ ਵੀ ਮਾਂ ਸੀ ਉਹਦੀ ਵੀ ਮਾਂ ਸੀ, ਬੇਗਮ ਕਿਸੇ ਦੀ ਮਰਜ਼ੀ ਕਹਿੰਦਾ ਤੇਰੀ ਵੀ ਬੇਗਮ। ਆਪਣੇ ਨੂਰਪੁਰ ਜੀ, ਨੂਰਪੁਰ। ਨੂਰਪੁਰ ਇਹ ਕਿੱਥੇ ਗਏ? ਇਹ ਉੱਚੇ ਪਿੰਡ ਦੇ ਨਾਲ, ਉੱਚੇ ਪਿੰਡ ਉੱਚੇ ਸਾਹੀਵਾਲ ਮੋਬਾਈਲ ਨੰਬਰ ਲਿਖਵਾ ਦਿਓ, ਠੀਕ ਹੈ? ਤੇ ਉਹ ਤੁਹਾਨੂੰ ਅਸੀਂ ਫੋਨ ਕਰਕੇ ਤੇ ਜਿਹੜੀ ਉਹ ਲੋਕੇਸ਼ਨ ਦੱਸਣਗੇ, ਤੁਸੀਂ ਉਸ ਮਕਾਨ ਦੇ ਵਿੱਚ ਸ਼ਿਫਟ ਹੋ ਜਾਣਾ। ਪਹਿਲੇ ਮਹੀਨੇ ਦਾ ਕਿਰਾਇਆ ਐਡਵਾਂਸ ਸਿਕਿਉਰਿਟੀ ਜੋ ਵੀ ਹੋਗੀ ਉਹ ਕੋਕਟੇਲ ਪ੍ਰੋਡਕਸ਼ਨ ਦੇਗਾ, ਠੀਕ ਹੈ? ਬਾਕੀ ਆਗੇ ਸੇ ਆਪਨੇ ਖੁਦ ਹੀ ਕਮਾਉਣਾ ਹੈ ਔਰ ਉਧਰ ਰੈਂਟ ਦੇਣਾ ਹੈ, ਠੀਕ ਹੈ ਜੀ? ਐਡਵਾਂਸ ਤੁਹਾਨੂੰ ਦੇ ਦਈਏ ਸੀ। ਹਾਂਜੀ, ਲਓ ਜੀ ਐਡਵਾਂਸ। ਨਹੀਂ ਐਡਵਾਂਸ ਹਮੇ ਨਹੀਂ ਚਾਹੀਏ। ਹਾਂ, ਕਿਉਂਕਿ ਸਾਨੂੰ ਐਡਵਾਂਸ ਨਹੀਂ ਚਾਹੀਦਾ ਜੀ। ਤੁਹਾਨੂੰ ਕੀ ਚਾਹੀਦਾ? ਸਾਨੂੰ ਸਿਰਫ 5 ਕੁ ਮਿੰਟ ਚਾਹੀਦੇ ਨੇ। ਤੁਹਾਨੂੰ ਆਪ ਜੀ ਦੀ ਗੱਲ ਕਰ ਰਹੇ ਹੋ, ਕੋਈ ਗੱਲ ਨਹੀਂ ਜੀ। ਗੱਲ ਮੇਰੇ ਤੋਂ ਭਾਵੇਂ 10 ਮਿੰਟ ਲੈ ਲਓ। ਹਾਂ, ਉਹਦਾ ਉਹਦਾ ਤਾਂ ਪਹਿਲੀ ਮੂਡ ਬਣਿਆ ਪਿਆ ਹੈ। ਨਹੀਂ ਨਹੀਂ, ਮੇਰੀ ਗੱਲ ਸੁਣ ਲਓ। 10,000 ਰੁਪਏ ਤੁਹਾਨੂੰ ਕਿਰਾਇਆ ਦੱਸਿਆ ਨਾ ਜਿਹੜਾ ਭਾਈ ਹੋਰ ਨੇ 10,000 ਰੁਪਏ। ਹਾਂ ਹਾਂ ਹਾਂ, ਇਹ 5 ਵੀ ਹੋ ਸਕਦਾ ਹੈ। ਉਹ ਕਿਵੇਂ? ਇੱਕ ਛੋਟੀ ਜੀ ਹਾਮੀ ਭਰਨੀ ਪੈਣੀ। ਉਹ ਕੀ? ਤੁਸੀਂ ਰਹਿਣਾ ਆਪਣੇ ਕਮਰੇ 'ਚ। ਹਾਂ, ਇਹਨਾਂ ਨੂੰ ਛੱਡ ਦਿਓ ਤੁਸੀਂ, ਇਹ ਜਿੱਥੇ ਮਰਜ਼ੀ ਰਹਿਣ ਪਈ। ਇਹਨੂੰ ਕੀ ਮਜ਼ਾ ਆਉਣੇ ਕਮਰੇ 'ਚ ਰੱਖਣਾ? ਉਹਨਾਂ ਨੇ ਉੱਥੇ ਹੀ ਰਹਿਣਾ ਜਿਹੜੇ ਘਰ ਹੈ। ਭਾਵੇਂ ਸਾਡੇ ਵਾਲੇ 'ਚ ਰਹੀ ਜਾਣੀ ਯਾਰ, ਸਾਡੇ ਔਰਾਂ ਦੇ ਘਰ 'ਚ ਕੀ ਫਰਕ ਹੈ? ਅਸੀਂ ਅਸੀਂ ਇਨਸਾਨ ਆ, ਇਹ ਬੰਦਾ ਹੀ ਬੰਦੇ ਦਾ ਦਾਰੂ ਹੁੰਦਾ ਜੇ। ਗੱਲ ਕੀਤੀ ਹੈ ਨਾ, ਤੁਸੀਂ ਗਰੀਬ ਲੋਕ ਹੋ ਜੀ। ਹਾਂ ਜੀ, ਮੈਨੂੰ ਤੁਹਾਡਾ ਅਹਿਸਾਸ ਹੋ ਗਿਆ। ਅਸੀਂ ਬੜੇ ਗਰੀਬ, 10,000 ਰੁਪਇਆ 2 ਕਮਰਿਆਂ ਦਾ ਕਿਰਾਇਆ ਤੁਸੀਂ ਦੋਵਾਂ ਨੇ ਕਿੰਜ ਭਰਨਾ? ਹਾਂ, ਇੱਕ ਛੋਟਾ ਜਿਹਾ ਕਮਰਾ ਲੈ ਲਓ, 2,500 ਰੁਪਏ ਕਿਰਾਇਆ ਦੇਈ ਜਾਣਾ। ਅੱਛਾ, ਇੱਕ ਕਮਰਾ ਤੁਹਾਨੂੰ ਘੱਟ ਲੱਗੇਗਾ ਨਾ? ਕੋਈ ਨਹੀਂ ਚਾਚਾ ਰਜ਼ਾਨਾ, ਭਾਵੇਂ ਰਾਤ ਉੱਥੇ ਹੀ ਸੋਵੇ, ਤੁਸੀਂ ਟੈਨਸ਼ਨ ਨਹੀਂ ਲੈਣੀ। ਤੁਸੀਂ ਸੋਹਣਾ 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 ਉੱਠਣਾ, ਸੋਹਣਾ ਖਾਣਾ ਔਰ ਸੋਹਣਾ ਨਹਾਉਣਾ। ਮਤਲਬ ਕਿ ਸਾਰਾ ਕੁਛ ਘਰ ਸਹੂਲਤਾਂ ਮੌਜੂਦ ਨੇ। ਮੈਂ ਤੇਰੇ ਦੁੱਖ ਨੂੰ ਸਮਝਦਾ। ਕੀ ਮਤਲਬ? ਤੈਨੂੰ ਕਾਹਦੇ ਲਈ ਮਸਲਾ ਕਿ ਫੌਜਗੀ ਦਾ ਫੋਨ ਕਰਨਾ ਉਹਨਾਂ ਨੇ? ਨਹੀਂ, ਜਦੋਂ ਕੋਕਟੇਲ ਨੇ ਆਪਣਾ ਜੋ ਨੰਬਰ ਦਿੱਤਾ ਹੋਇਆ ਕੰਪਨੀ ਨੇ, ਇਸ ਨੰਬਰ ਤੇ ਤੁਸੀਂ ਰਾਬਤਾ ਕਰੋ, ਬਿਲਕੁਲ, ਤੇ ਫਿਰ ਉਹਨਾਂ ਦੇ ਨੰਬਰ ਤੇ ਫੋਨ ਕਰਨਗੇ। ਬਸ ਠੀਕ ਹੈ, ਤੁਸੀਂ ਕੰਪਨੀ ਦੇ ਨੰਬਰ ਤੇ ਫੋਨ ਕਰ ਲਓ। ਹਾਂ, ਜਦੋਂ ਫੋਨ ਤੇ ਮੈਂ ਤੁਹਾਡੇ ਤੇ ਕਰ ਲਾਂਗਾ। ਕੀ ਮਤਲਬ? ਕੰਪਨੀ ਮੈਨੂੰ ਜਾਣਦੀ, ਮੈਂ ਹਲਕਾ ਟੱਚ ਮੀ ਹੁਣ। ਨਹੀਂ, ਐਸੀ ਕੋਈ ਗੱਲ ਨਹੀਂ। ਲਓ ਜੀ, ਫਿਰ ਸਾਨੂੰ ਸਾਹਿਬ ਜੀ ਇਜਾਜ਼ਤ ਦਿਓ। ਨਹੀਂ, ਤੁਹਾਨੂੰ ਇਜਾਜ਼ਤ ਦੇ ਜੀ, ਇਹਨਾਂ ਨੂੰ ਜ਼ਰਾ ਬੈਠ ਦਿਓ। ਕਿੱਥੇ ਬੈਠ ਦਿਓ? ਉਹਦੀ ਬੇਗਮ ਹੈ, ਤੁਹਾਡੀ ਬੇਗਮ ਹੈ, ਲਾਈਓ ਜਿੱਥੇ ਮਰਦੀ, ਮੈਨੂੰ ਸਿਰਫ ਦੱਸ ਦਿਓ ਕਿ ਜਾਣਾ ਕਿੱਥੇ ਨੇ। ਅਸੀਂ ਟੱਟੇ ਖੂਹ ਚ ਜਾਣਾ। ਬਸ ਠੀਕ ਹੈ, ਹੁਣ ਨਾਲ ਦਾ ਛੋਟਾ ਜਿਹਾ ਟੋਇਆ ਨਾ, ਉਹਦੇ ਜਿਹਨੂੰ ਧੱਕਾ ਮਾਰ ਦੇਣਾ, ਖੂਹ ਚ ਡਿੱਗ ਪੈਣਾ ਬਸ। ਜਾਣਦੇ ਉਹਨਾਂ ਨੂੰ। ਚਲੋ ਠੀਕ ਹੈ ਜੀ, ਜਾਓ ਤੁਸੀਂ, ਚਲੋ ਬੇਗਮ। ਬੇਗਮ ਨੂੰ ਕਿਹਾ ਸੀ,
अपनी बेगम को छोड़ भी जाएंगे ना तो ये कोकटल जो है रिश्तों का बड़ा एहतराम करता है। हां मैंने तो बड़ा यकीन है, इन्होंने अखबार साइड पढ़ के कोकटल रिश्ते का बड़ा एहतराम करता है। जैसे कि मैं जितना मेरी दोस्ती हुई है मैं सारी जिंदगी नहीं छोड़ता, तुम छोड़िया नहीं बिल्कुल, तोड़ना मेरा वादा कि तैनू भी नहीं छोड़ना। ओए माहौल कर रहे हैं, मजाक कर रहे हैं। चलो चलिए साडा काम हो गया, लो जी साहब जी अल्लाह तुम्हारी खैर करे। ओके जी खुदा हाफिज़। बड़ी मेहरबानी है तुम्हारी, खादी खादी है जी, बस अल्लाह ना दिता ही सारा कुछ। ओ तू ते दिल आ गया यार, ओदी बीवी सी ना, आहो मैं सिर्फ थोड़ा ना मजाक ही कीता ना। ओ मजाक कीता तो फिर क्या है? ओ फिर क्या है दा मतलब ये नहीं कि जो मर्जी करी जाओ तो फिर क्या है। नहीं नहीं मैं कुछ भी नहीं, मैं तो प्यार। हाँ तो जी हाँ नाजरीन, आपको ये हमारी वीडियो कैसी लगी? अगर आपको पसंद दोस्तों, ये सब कुछ जो भी हमने किया है ये सिर्फ आपको एंटरटेनमेंट करने के लिए किया है। वो जो उनके साथ वाइफ थी, हमें पता है कि रिश्ते क्या होते हैं, रिश्ते क्या चीज हैं, क्योंकि हम खुद अल्हम्दुलिल्लाह रिश्ते निभा रहे हैं। और अल्लाह पाक से दुआ करते हैं कि अल्लाह पाक हर किसी को रिश्ते निभाने में उनकी मदद करे और उनको सलाहियत दे कि वो रिश्ते निभा सकें। ये सिर्फ और सिर्फ जो कुछ भी किया आप लोगों की एंटरटेनमेंट, एंटरटेनमेंट और सिर्फ एंटरटेनमेंट के लिए किया, क्योंकि फिर क्या है।